ਸਮਾਣਾ ਸੜਕ ਦੇ ਉੱਤੇ ਪੈਂਦੇ ਪਿੰਡ ਪੱਸਿਆਣਾ ਦੇ ਅਕਾਲੀ ਸਰਪੰਚ ਕ੍ਰਿਸ਼ਨ ਕੁਮਾਰ ਦੇ ਉੱਤੇ ਕੁਝ ਵਿਅਕਤੀਆਂ ਦੇ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ। ਇਸੇ ਦੌਰਾਨ ਉਨ੍ਹਾਂ ਦੇ ਕਾਫੀ ਸੱਟਾਂ ਵੱਜੀਆਂ ਨੇ। ਉਨ੍ਹਾਂ ਨੂੰ ਇਲਾਜ ਦੇ ਲਈ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਥਾਣਾ ਪੱਸਿਆਣਾ ਦੀ ਪੁਲਿਸ ਦੇ ਵੱਲੋਂ ਵੀ ਘਟਨਾ ਵਾਲੀ ਥਾਂ ਦੇ ਉੱਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੂਜੇ ਪਾਸੇ ਦੇਰ ਰਾਤ ਪੁਲਿਸ ਕਾਰਵਾਈ ਤੋਂ ਨਾਖੁਸ਼ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਥਾਣਾ ਪੱਸਿਆਣਾ ਦੇ ਬਾਹਰ ਧਰਨਾ ਦਿੱਤਾ ਗਿਆ। ਜਾਣਕਾਰੀ ਦੇ ਅਨੁਸਾਰ ਸ਼ਾਮ ਸਮੇਂ ਪਿੰਡ ਪੱਸਿਆਣਾ ਦਾ ਸਰਪੰਚ ਪਿੰਡ ਵਿਖੇ ਹੀ ਕਿਸੇ ਦੁਕਾਨ ਦੇ ਉੱਤੇ ਖੜਾ ਸੀ। ਉਸੇ ਦੌਰਾਨ ਦਰਜਨ ਭਰ ਨੌਜਵਾਨਾਂ ਦੇ ਵੱਲੋਂ ਉੱਥੇ ਪਹੁੰਚ ਕੇ ਉਸ ਦੇ ਉੱਤੇ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਮੇਰਾ ਨਾਮ ਅਜਮੇਰ ਸਿੰਘ ਜੀ, ਸਾਬਕਾ ਸਰਪੰਚ ਪੱਸਿਆਣਾ। ਅਤੇ ਰੋਡ ਜਿਹੜੀ ਸਮਾਣਾ ਸੰਗਰੂਰ ਰੋਡ ਥਾਣੇ ਦੇ ਸਾਹਮਣੇ ਜੀ, ਪੱਸਿਆਣੇ ਥਾਣੇ ਦੇ ਸਾਹਮਣੇ। ਕਾਰਨ ਇਹ ਹੈ ਜੀ, ਅੱਜ ਸਵੇਰੇ 11:30 ਵਜੇ ਸਾਡੇ ਪਿੰਡ ਦੇ ਛੋਟੇ ਬ੍ਰਦਰ ਨੇ ਸਭ ਆਪਣੇ ਸਰਪੰਚ ਕ੍ਰਿਸ਼ਨ ਕੁਮਾਰ ਜੀ, ਉਹਨਾਂ 'ਤੇ ਪਿੰਡ ਦਾ ਮੁੰਡੇ ਸੀ 2-3 ਅਤੇ ਬਾਕੀ ਬਾਹਰਲੇ ਮੁੰਡੇ ਸੀ, 10-11 ਬੰਦਿਆਂ ਨੇ ਉਹਨਾਂ 'ਤੇ ਜਾਨਲੇਵਾ ਹਮਲਾ ਕੀਤਾ। ਗਣਾਸੀਆਂ ਨਾਲ, ਕਿਰਪਾਨਾਂ ਨਾਲ ਅਤੇ ਰਾੜਾਂ ਨਾਲ ਉਹਨਾਂ ਦੇ ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ, ਬਹੁਤ ਜ਼ਿਆਦਾ ਡੂੰਘੀਆਂ ਸੱਟਾਂ ਮਾਰੀਆਂ ਨੇ। ਅਤੇ ਉਸ ਤੋਂ ਬਾਅਦ ਅਸੀਂ ਉਹਨੂੰ ਦਾਖਲ ਕਰਾਇਆ ਅਤੇ ਪੁਲਿਸ ਬਣਨ ਦੀ ਕਾਰਵਾਈ ਨਹੀਂ ਕਰ ਰਹੀ। ਕੀ ਕਾਰਨ, ਕਿਉਂ ਨਹੀਂ ਕਰ ਰਹੀ? ਹੋ ਸਕਦਾ ਇਹਨਾਂ ਦੇ ਕੋਈ ਸਰਕਾਰ ਦਾ ਦਬਾਅ ਹੋਏ ਜਾਂ ਕਿਸੇ MLA ਦਾ ਦਬਾਅ ਹੋਏ, ਹੋ ਸਕਦਾ। ਹਾਂ, ਕਾਂਗਰਸੀ ਬੰਦੇ। ਹਾਂ ਜੀ, ਹਾਂ, ਅਕਾਲੀ ਹਾਂ, ਅਕਾਲੀ ਦਲ ਦੇ ਸਰਪੰਚ। ਹਾਂ, ਸਾਰਾ ਪਿੰਡ ਸਾਡੇ ਨਾਲ ਹੈ, ਵਧੀਆ ਅਸੀਂ ਕੰਮ ਕਰ ਰਹੇ ਹਾਂ। ਸਵੇਰੇ ਵੀ ਉਹ ਕੰਮ 'ਤੇ ਗੇੜਾ ਮਾਰਨ ਗਏ ਹਾਂ, ਕੰਮ ਚੱਲਦਾ ਸੀ ਪਿੰਡ ਦਾ, ਪੰਚਾਇਤ ਦਾ ਕੰਮ ਚੱਲਦਾ ਸੀ। ਝਗੜਾ ਕਿਸ ਪਿੱਛੋਂ ਹੋਣਾ ਸ਼ੁਰੂ ਹੋਇਆ ਸੀ? ਝਗੜਾ ਵੈਸੇ ਇਹੀ ਵੋਟਾਂ ਦੀਆਂ ਰਿੰਸਾਂ ਨੇ ਜੀ। ਪਿੱਛੇ ਪਿਛਲੇ ਸਾਲ ਵੀ ਉਸ ਮੁੰਡੇ ਨੇ ਜਿਹੜਾ ਗੈਂਗਸਟਰ ਬਣਿਆ ਫਿਰਦਾ ਹੈ, ਬਿੱਟੂ ਬਿੱਟੂ ਹੈ, ਉਹਨੇ ਪਿਛਲੇ ਸਾਲ ਵੀ ਸਰਪੰਚ ਦੇ ਮੁੰਡੇ 'ਤੇ ਸੱਟਾਂ ਮਾਰੀਆਂ ਸੀ ਬਾਹਰੋਂ ਬੰਦੇ ਬੁਲਾ ਕੇ। ਉਦੋਂ ਵੀ ਅਸੀਂ ਇੱਕ ਪਿੰਡ ਦੇ ਵਿੱਚ ਸ਼ਾਂਤੀ ਬਣਾਈ ਰੱਖਣ ਦੇ ਹਿਸਾਬ ਨਾਲ ਸਮਝੌਤਾ ਕਰ ਲਿਆ ਸੀ, ਕੋਈ ਕਾਰਵਾਈ ਨਹੀਂ ਸੀ ਉਹਨਾਂ 'ਤੇ ਕਰਵਾਈ। ਅਤੇ ਉਸ ਟਾਈਮ ਜੇ ਕਾਰਵਾਈ ਹੋਈ ਹੁੰਦੀ ਤਾਂ ਇਹ ਦੁਬਾਰਾ ਹਮਲਾ ਨਾ ਕਰਦੇ। ਹੁਣ ਜਾਨਲੇਵਾ ਹਮਲਾ ਕੀਤਾ ਅਤੇ 307 ਬਣਦੀ ਹੈ ਇਹਨਾਂ ਦੇ ਹਿਸਾਬ ਨਾਲ ਵੀ, ਡਾਕਟਰਾਂ ਦੇ ਹਿਸਾਬ ਨਾਲ ਵੀ। ਪਰ ਲੇਕਿਨ ਉਹਨਾਂ ਨੇ ਪੁਲਿਸ ਇਹੀਆਂ ਧਾਰਾ ਲਾ ਰਹੀ ਹੈ ਜਿਨ੍ਹਾਂ ਦੇ ਨਾਲ ਕਿ ਬੰਦਾ ਬਾਹਰੋਂ ਬਾਹਰ ਜਵਾਨਤ ਕਰਾ ਸਕੇ, ਕੋਈ ਕਾਰਵਾਈ ਨਹੀਂ ਕਰ ਰਹੀ, ਇਸੇ ਕਰਕੇ ਸਾਨੂੰ ਧਰਨਾ ਲਾਉਣਾ ਪਿਆ। ਧਰਨਾ ਤਾਂ ਦੇਖੋ ਜੀ, ਜਦ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ ਅਸੀਂ ਇਹਨੂੰ ਅੱਗੇ ਅੱਗੇ ਵਧਾਈ ਚੱਲਾਂਗੇ। ਸਾਰੀ ਰਾਤ ਬਹਿਣਾ ਪਵੇ, ਸਵੇਰੇ ਬਹਿਣਾ ਪਵੇ, 4 ਦਿਨ ਬਹਿਣਾ ਪਵੇ, ਚਾਹੇ ਕਿਸੇ ਨਾਲ ਤੁਹਾਡੀ ਗੱਲ ਹੋਈ ਅਫਸਰ, ਸੀਨੀਅਰ ਅਧਿਕਾਰੀ ਨਾਲ, ਕਿਸੇ ਨਾਲ ਪੁਲਿਸ, ਸੀਨੀਅਰ ਅਧਿਕਾਰੀ ਕੋਈ ਆਊਗਾ ਤਾਂ ਗੱਲ ਕਰਾਂਗੇ ਜੀ, ਹਲਦਾ ਸੱਚੇ ਸਾਹਿਬ ਨਾਲ ਹੀ ਹੋਈ ਹੈ। ਕਿੰਨੇ ਘੰਟੇ ਹੋਏ ਬੈਠੇ ਨੂੰ? ਕੋਈ ਇੱਥੇ ਤਾਂ ਹਲੇ ਹੋਣੀ ਘੰਟਾ ਕੁ ਹੋਇਆ ਸਾਨੂੰ ਧਰਨਾ ਲਾਇਆ, ਕੋਈ ਵੀ ਨਹੀਂ ਆਇਆ? ਹਾਂ, ਨਹੀਂ, ਕੋਈ ਨਹੀਂ ਆਇਆ ਹਲ ਤੱਕ। SHO ਤੱਕ ਨਹੀਂ ਆਇਆ? ਨਹੀਂ, ਕੋਈ ਨਹੀਂ ਆਇਆ। SHO ਸਾਹਿਬ ਅੰਦਰ ਹੀ ਬੈਠੇ ਨੇ। ਉਹ ਬਾਹਰ ਨਹੀਂ ਆਏ ਤੁਹਾਨੂੰ? ਨਹੀਂ, ਕੋਈ ਗੱਲ ਕਰਨੀ, ਬਾਹਰ ਆਇਓ। ਇਹ ਅੱਜ ਪੱਸਿਆਣੇ ਪਿੰਡ ਦੇ ਇੱਕ ਸਰਪੰਚ ਨੇ ਕ੍ਰਿਸ਼ਨ ਕੁਮਾਰ, ਉਹਨਾਂ ਦਾ ਪਿੰਡ ਵਾਸੀਆਂ ਨਾਲ ਹੀ ਝਗੜਾ ਹੋਇਆ ਆ, ਅਤੇ ਉਹ ਝਗੜੇ ਦੇ ਦੌਰਾਨ ਜਿਹੜੀਆਂ ਵੀ ਸੱਟਾਂ ਮਤਲਬ ਕਿ ਲੱਗੀਆਂ ਨੇ ਕ੍ਰਿਸ਼ਨ ਕੁਮਾਰ ਦੇ, ਉਹ ਸੱਟਾਂ ਦੇ ਅਕੋਰਡਿੰਗਲੀ ਡਾਕਟਰੀ ਮਤਲਬ ਕਿ ਰਿਪੋਰਟ ਦੇ ਮੁਤਾਬਕ ਅਸੀਂ ਜਿਹੜੀ ਕਾਰਵਾਈ ਕੀਤੀ ਹੈ। ਅਤੇ ਜੇ ਕੋਈ ਹੋਰ ਵੀ ਡਾਕਟਰੀ ਰਿਪੋਰਟ ਦੇ ਮੁਤਾਬਕ ਕੋਈ ਜੁਰਮ 'ਚ ਵਾਧਾ ਹੋਊਗਾ ਤਾਂ ਅਸੀਂ ਉਹ ਆਪਣੀ FIR ਦੇ ਵਿੱਚ ਲੈ ਕੇ ਆਵਾਂਗੇ, ਵਾਧਾ ਕਰਾਂਗੇ। ਕਿੰਨਾ ਬੰਦੇ ਖਿਲਾਫ ਪਰਚਾ ਦਰਜ ਹੈ? ਟੋਟਲ ਕਿੰਨੇ ਬੰਦਿਆਂ ਦੇ ਖਿਲਾਫ ਹੋਈ ਅਰੈਸਟ ਵਗੈਰਾ? ਇਹਨਾਂ ਨੇ ਅਜੇ 12 ਬੰਦਿਆਂ ਦੇ ਖਿਲਾਫ ਪਰਚਾ ਦਰਜ ਕਰਾਇਆ, 7 ਬੰਦੇ ਬਾਏ ਨੇਮ ਨੇ, ਬਾਕੀ ਬੰਦੇ ਅਨਨੋਨ ਨੇ। ਨਹੀਂ, ਅਰੈਸਟ ਨਹੀਂ, ਅਜੇ ਹੁਣੇ ਹੀ ਪਰਚਾ ਦਰਜ ਕਰਵਾਇਆ, ਹੁਣੇ ਸਟੇਟਮੈਂਟ ਲਿਖ ਕੇ ਲੈ ਕੇ ਆਏ ਹਾਂ। ਅਤੇ ਸਰ, ਤੁਸੀਂ ਰੋਡ ਬੰਦ ਹੋਇਆ ਸੀ ਖੁਲਵਾਉਣ ਨੂੰ, ਕਿਹਾ ਉਹਨਾਂ ਨੂੰ? ਰੋਡ ਖੁਲਵਾਉਣ ਨੂੰ ਕਿਹਾ ਅਸੀਂ, ਚੱਲ ਰਹੀ ਹੈ ਸਾਡੀ ਇਹਨਾਂ ਨਾਲ ਗੱਲਬਾਤ। ਯਾਨੀ ਕਿ ਜੇ ਧਾਰਾ 'ਚ ਵਾਧਾ ਹੁੰਦਾ ਤਾਂ ਪੁਲਿਸ ਕਰੂਗੀ ਜੇ ਡਾਕਟਰ? ਹਾਂ, ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ। ਲੀਗਲੀ ਜੋ ਬਣਦਾ ਧਾਰਾ ਜਿਹੜੀ ਹੈ, ਪੁਲਿਸ ਨੇ ਮਤਲਬ ਸਹੀ ਨਹੀਂ ਲਗਾਈ? ਨਹੀਂ ਨਹੀਂ, ਸਹੀ ਉਹ ਤਾਂ ਦੇਖੋ ਜੀ, ਡਾਕਟਰੀ ਰਿਪੋਰਟ ਦੇ ਮੁਤਾਬਕ ਧਾਰਾ ਲੱਗਣੀ ਹੈ, ਜਿਹੜੀ ਵੀ ਲੱਗਣੀ ਹੈ ਡਾਕਟਰੀ ਰਿਪੋਰਟ ਦੇ ਮੁਤਾਬਕ ਧਾਰਾ ਲੱਗਣੀ ਹੈ।
ਪਟਿਆਲਾ ਤੋਂ ਅਮਰਜੀਤ ਸਿੰਘ ਦੀ ਰਿਪੋਰਟ।